मनजीत सिंह लाडी ते मनप्रीत सिंह दौधर पेश करते हैं साजन स्टूडियो लोपो की भेट। वाहिगुरु युगो युग अटल चमर शतर के मालक दो जहान के बाली शब्द अवतार साहिब श्री गुरु ग्रंथ साहिब महाराज जी की पावन हजूरी में पहुंची गुरु रूप साध संग जीओ तीजा संपूर्णता वाला दीवान सज चुकया लुधियाना शहर नहीं आले दुआले इलाके दीआं बल्कि पंजाब दे कोने कोने तो संगत आके नतमस्तक हो रही है जीवन नूं सफल बनाउंदे आ। तेईवां समागम जिहड़ा इस बार गुरु नानक देव महाराज जी दे 550वें प्रकाश दिहाड़े नूं समर्पित है। कविश्री जथे आप जी दे चरणां विच इतिहास बोल रहे ने। असल गल यह है भी असीं पदार्थवादी युग च जिउंदे आ, साड़ी सोच नूं पदार्थ मोहंदे आ, सानू पदार्थ चंगे लगदे आ, असीं पदार्थां नूं भोगदे भोगदे एक दिन पदार्थ दी तरह ही भोगे जांदे आ। इत्थे संगत जिहड़ी आउंदी आ उह अकाल पुरख वाहिगुरू दा रूप, आम तौर ते कहा जांदा वी संगत 21 विसवे ते गुरु 20 विसवे। गुरु तां 20 विसवे ही आ पर संगत 21 विसवे तां बणदी आ जे गुरु नाल रल जे, जद संगत तों गुरसंगत बणदी आ। इत्थे जिहड़ा असीं कमिश्री दा कोई प्रोग्राम बोलदे आ साडे च कोई गुण नहीं, आप जी का स्वामी दरबारा सिंह महाराज जी के बेले तो संगतों के दर्शन दुदारे करते हो। स्वामी जोरा सिंह महाराज जी 27-28 साल हुण स्वामी जगजीत सिंह जी के नाल असी आप जी नूं की सुणावांगे। एक दीवा सोचे भी सूरज के सामने मैं चानना कर दूंगा की औकात आ दीवे की, असी तो नमाणे नताणे जिहो जे हाँ मत बुद्ध तोहीन, असी तो सतगुरां नूं सुणाउण आउंदे आ। चाहे कोई रड़े च कल्ले खड़ के सुन लैन सतगुरु जी, चाहे कितें संगत विच होवे, जदों असीं इह सोचदे वी ज़्यादा संगत सानूं सुणे फिर जिहड़ा असल मकसद आ सी उहदे नूं पिछे हट जांदे आ, साडी सोच पदार्थवादी हो जांदी आ सतवादी नालों टुट के। धन्नवाद करदे आ स्वामी जी महाराज जी दा जिन्हां ने मुबारक समां बख्शिया, आप जी दे दर्शन कर रहे हैं। जिवें पहलां जथे बोल के गए ने दास दे जथे नूं आग्या दिओ बोलण दी, सारी संगत रचना पवित्र करो, गज के आखो जी वाहिगुरु जी का खालसा वाहिगुरु जी की फतेह। अकाल पुरख वाहिगुरु जन्म देण तो पहला गुरबाणी विच आउंदा वी लिख जात दात जोत वड्याई, दात सानू किन्ने क पदार्थ मिलने ने, जोत साडी विद्या धीआं पुत्तर महल माड़ियां सानू किन्ने क मिलने आ, ते वड्याई सानू किन्ने क मिलनी आ, इह अकाल पुरख वाहिगुरु ने लिखिया पिया साडे मस्तक च जन्म लैण तो पहला लिखिया होया, ये नहीं भी बाद कोई सिफारश पवा ली, ये पहला लिखिया पिया किन्नी साडी संपत्ति होऊ, किन्नियां धीआं पुत्तर होणगे, किन्नी विद्या होऊ, किन्नी पर्वत होऊ। असीं दुनिया नूं उपदेश दिंदे दिंदे आप भुल्ले जांदे आ, दीवा आले दुआले चानणा कर दिंदा, पैरां च नेरा रहिंदा, उहदा कारण इही आ वी अवर उपदेशा आप ना करै। जिहड़े असीं ज्यादा लोक आपदी वड्याई भालदे आ, वड्याई मिलदी आ सतगुर तों, जदों असीं आप कहिंदे आ ना भी मेरी वड्याई हो जाए फिर नहीं, जे असीं सतगुर दी शरण च आईए तन मन धन भेंट करिए महापुरखां दे चरणां च फिर वड्याई की, चार ही पदार्थ मिलदे आ, चार पदार्थ सुखमनी साहब पढ़ लो लिखिया पिया, चार पदार्थ जे को मंगे साध जना की सेवा लागे, वह भलिया किधर तुरिया फिरदे आ संतां दी संगत चाह, जे चार पदार्थ लैणे आ, पदार्थ भी आ नहीं भी पैसे धीआं पुत्तर महल माड़ियां कारां गड्डियां, धर्म अर्थ काम मोक्ष, मुक्ति भी मिल जूगी संतां दी शरण विच आके। आओ लो पहलां वीरां तों इक शब्द सरवण करो, जिन्ना क समां वह चल रहा इतिहास के पिछों एक दो शब्द जिन्ना समा मिलेगा वह आप जी के सामने पेश करांगे। पहला भाई जगतार सिंह ते गुरमीत सिंह दी आवाज़ां च स्वामी जी महाराज जी दी अमर रचना एक एक शब्द सरवण करो। बाजा बालिया चोजिया चोज तेरे, तैनू छड के सुख आनंद तेरे, माछी बाड़े दे जंगली फिरे पौंदा, लाल चिणेंगे बिच सरहंद तेरे, हो पिछे फिरदी है फौज जरवाणिया दी, फिरे पाल दी चोजिया पंद तेरे, किते आउंदे ना नजर दरबार सिंगा, किते छुप गए सूरज ते चंद तेरे, किते छुप गए सूरज ते चंद तेरे, ओ
जिदे तीर नो धर्म दियाने है ना ओ बीन बजिया लागना मस्त हो गए उस सब दे पद मंदी फणी है ना साई लोकां नाल उन्हां दे लग मथे जिदी नाल महबूब दे बने है ना जिदी नाल महबूब दे बने है ना। सब तो माड़ा नुगरे बंदे नूं दस्या कबीरा नुगरा ना मिले पापी मिले हजार एक नुगरे दे सीस ते लख पापी दा भार। इदों भी अगे एक माड़ी किस्म आ इंसानां दी नाम शब्द भी लै लिया संगत विच भी आउने आ सतगुर दे कहे बचना ते संतां महापुरखां दे कहे बचना ते शंकिया भी करदे आ। विद्वान कहिंदे इहो जिहे बंदे दे मत्थे ना लग जे तेरे वाचा ਇਹਦਾ ਖਾਤਮਾ ਕਰ ਇਹੋ ਜਿਹੇ ਬੰਦੇ ਦਾ ਜਿਹਦੀ ਆਪਣੇ ਸਤਿਗੁਰ ਦੇ ਨਾਲ ਹੀ ਨਹੀਂ ਬਣੀ ਉਹਦੀ ਸਮਾਜ ਨਾਲ ਕੀ ਬਣੂਗੀ ਉਹਦੀ ਪਰਿਵਾਰ ਨਾਲ ਕੀ ਬਣੂਗੀ। ਜਿਹਦੀ ਸਤਿਗੁਰ ਨਾਲ ਨਹੀਂ ਬਣੀ ਉਹਨੇ ਨਰਕਾਂ 'ਚ ਜਾਣਾ ਮਹਿਣ ਨੂੰ ਵੀ ਨਾਲ ਲੈ ਕੇ ਜਾਵੇਗਾ। ਜਿਹੜੀ ਕਵਿਤਾ ਨਾ ਵੀਰਾਂ ਤੋਂ ਸੁਣਾਂਗੇ ਕੱਲ੍ਹ ਦੇ ਦੀਵਾਨ 'ਚ ਜਿੱਥੋਂ ਇਤਿਹਾਸ ਛੱਡਿਆ ਮਾਧੋ ਦਾਸ ਬਰਾਗੀ ਨੂੰ ਬੰਦਾ ਸਿੰਘ ਬਹਾਦਰ ਬਣਾ ਕੇ ਪੰਜਾਬ ਦੀ ਧਰਤੀ ਨੂੰ ਭੇਜਿਆ ਬਾਜਾਂ ਵਾਲੇ ਸਤਿਗੁਰਾਂ ਨੇ। ਇਹ ਬੰਦਾ ਸਿੰਘ ਬਹਾਦਰ ਪੰਜਾਬ ਦੀ ਧਰਤੀ 'ਤੇ ਜਿਹੜੇ ਜ਼ੁਲਮ ਰਾਜ ਦੇ ਕਿੰਗਰੇ ਉਸਰੇ ਨੇ ਢਾ ਕੇ ਧਰਤੀ 'ਚ ਤਸਾੜਦੀ ਉਹ ਉੱਚੇ ਮਹਿਲਾਂ ਨੂੰ ਸਿੱਟਦੀ ਟਿੱਪਿਆਂ ਨੂੰ ਢਾ ਕੇ ਟੋਇਆਂ ਦੇ ਵਿੱਚ ਬਰਾਬਰ ਪੱਧਰੇ ਕਰਦੀ। ਸਰਹੰਦ ਗੁਰੂ ਮਾਰੀ ਜਿੱਥੇ 9 ਤੇ 7 ਸਾਲ ਦੀਆਂ ਜਿੰਦਾਂ ਨੂੰ ਨੀਹਾਂ 'ਚ ਚਿਣਿਆ ਜਿੱਥੇ ਸੁੱਚਾ ਆਨੰਦ ਵਰਗੇ ਨੇ ਨਾਗਾਂ ਦੇ ਬੱਚੇ ਨਾਗ ਇਹੋ ਜਿਹੇ ਹਰਫ ਬੋਲ ਕੇ ਆਰੀ ਫੇਰੀ ਸੀਨੇ 'ਤੇ ਉਹਦੀ ਇੱਟ ਨਾਲ ਇੱਟ ਖੜਕਾ ਦੀ ਸੌ ਸੌ ਕੋਹ 'ਤੇ ਇੱਟਾਂ ਪਹੁੰਚਾ ਦੀ। ਬੰਦਾ ਸਿੰਘ ਬਹਾਦਰ ਕਹਿੰਦਾ ਮਹਾਰਾਜ ਸੌ ਸੌ ਕੋਹ 'ਤੇ ਚਲੀਆਂ ਗਈਆਂ ਆਪ ਜੀ ਨੇ ਜੋ ਕਹਿਤਾ ਹੋ ਗਿਆ ਉਹਦਾ ਸਾਰਾ ਕੁਛ। ਬੰਦਾ ਸਿੰਘ ਬਹਾਦਰ ਆਇਆ ਪੰਜਾਬ ਦੀ ਧਰਤੀ 'ਤੇ ਸਹਾਰਨਪੁਰ ਤੋਂ ਖੰਡਾ ਖੜਕਣਾ ਸ਼ੁਰੂ ਹੋ ਗਿਆ। ਉਦੋਂ ਪਰਲੇ ਪਾਸੇ ਜੇ ਦਿੱਲੀ ਦੇ ਪਰਲੇ ਪਾਸੇ ਸ਼੍ਰੀ ਖੰਡਾ ਪਿੰਡ ਸੀ ਜਿੱਥੇ ਪਤਾ ਲੱਗਿਆ ਸੀ ਬਾਜਾਂ ਵਾਲੇ ਦਾ ਤਾਰ ਸਤਿਗੁਰੂ ਜੀ ਦਾ ਸੱਚਖੰਡ ਚਲੇ ਗਿਆ। ਗੁਲ ਖਾਨ ਅਤੇ ਜਮਸ਼ੈਦ ਖਾਨ ਭੇਜੇ ਵਜੀਦ ਖਾਨ ਦੇ ਜਿਨ੍ਹਾਂ ਨੇ ਖੁਦਾ ਦੇ ਉੱਤੇ ਵਾਰ ਕੀਤਾ ਖੰਡੇ ਦਾ। ਬਾਜਾਂ ਵਾਲੇ ਦਾ ਤਾਰ ਸਤਿਗੁਰ ਨੇ ਅਤੇ ਸਿੱਖਾਂ ਨੇ ਸੋਧ ਭਾਵੇਂ ਦੋਏ ਦਿੱਤੇ ਫਿਰ ਤਾਂ ਕ੍ਰੋਧ ਬਰੋਲੇ ਬਣ ਕੇ ਚੜਿਆ ਸਿੱਖਾਂ ਨੂੰ। ਬੰਦਾ ਸਿੰਘ ਬਹਾਦਰ ਨੇ ਪਰਚੇ ਭੇਜੇ ਪਿੰਡਾਂ ਨੂੰ ਉਹ ਯੋਧਿਓ ਜਿਹੜੇ ਪੰਜਾਬ ਦੀ ਧਰਤੀ 'ਤੇ ਗੁਰੂ ਗੋਬਿੰਦ ਸਿੰਘ ਦਾ ਨਾਮ ਲੈਣ ਵਾਲੇ ਨੇ ਜਿਨ੍ਹਾਂ ਦੇ ਹਿਰਦਿਆਂ ਵਿੱਚ ਇਹ ਗੱਲ ਘਰ ਕਰੀ ਬੈਠੀ ਆ ਵੀ ਸਾਕਾ ਸਰਹੰਦ ਗਲਤ ਸੀ ਆਓ ਰਲੋ ਖਾਲਸੇ ਦੀ ਸੈਨਾ ਵਿੱਚ। ਜਿਹੜੇ ਕਹਿੰਦੇ ਨੇ 40 ਨੂੰ 10 ਲੱਖ ਨੇ ਘੇਰਿਆ ਭੁੱਖੇ ਪਿਆਸਿਆਂ ਨੂੰ ਸਾਹਿਬਜ਼ਾਦਾ ਅਜੀਤ ਸਿੰਘ ਅਤੇ ਜੁਝਾਰ ਸਿੰਘ ਸ਼ਹਾਦਤ ਦਾ ਜਾਨ ਪੀ ਗਏ ਉਹ ਜਿਨ੍ਹਾਂ ਦੀ ਯਾਦ ਵਿੱਚ ਅੱਖ ਨਮ ਹੁੰਦੀ ਆ ਆਓ ਖੰਡੇ ਲੈ ਕੇ ਮੈਦਾਨੇ ਜੰਗ 'ਚ। ਬੱਚੇ ਬੱਚੇ ਭਰਤੀ ਲੱਗੇ ਹੋਣ ਭਾਈ ਗੁਰਜੰਟ ਸਿੰਘ ਜੀ ਨੱਥੋਵਾਲ ਕਵੀਸਰ ਸਾਹਿਬਾਨ ਮਾਇਆ ਭੇਜਦੇ ਆ ਧੰਨਵਾਦ ਸਤਿਗੁਰੂ ਕਿਰਪਾ ਕਰਨ ਕਲਾ ਦੀ ਦਾਤ ਝੋਲੀ ਵਿੱਚ ਪਾਉਣ। ਬੰਦਾ ਸਿੰਘ ਬਹਾਦਰ ਦੀ ਸੈਨਾ ਵਿੱਚ ਪੰਜਾਬ ਦੇ ਚੋਭਰ ਨੌਜਵਾਨ ਅਤੇ ਬਜ਼ੁਰਗ ਬਾਬੇ ਤੱਕ ਖੰਡੇ ਲੈ ਕੇ ਕਿਰਪਾਨਾਂ ਲੈ ਕੇ ਢਾਲਾਂ ਲੈ ਕੇ ਨੇਜੇ ਲੈ ਕੇ ਡਾਂਗਾਂ ਲੈ ਕੇ ਜਿਹੋ ਜਿਹਾ ਮੌਕੇ ਦਾ ਹਥਿਆਰ ਮਿਲਿਆ ਬੰਦਾ ਸਿੰਘ ਬਹਾਦਰ ਦੀ ਸੈਨਾ ਦੇ ਵਿੱਚ ਭਰਤੀ ਹੋਣੇ ਸ਼ੁਰੂ ਹੋ ਗਏ। ਪਹਿਲਾਂ ਕੜਾਮ ਬਣ ਗਏ ਯੋਧੇ ਅਰ ਹੋਰ ਸਹਾਰਨਪੁਰ ਤੋਂ ਖੰਡਾ ਤਾਂ ਖੜਕਦਾ ਆ ਰਿਹਾ ਸੀ ਕੁੰਜ ਪਿੰਡ ਸੀ ਵਜੀਦ ਖਾਨ ਦਾ ਉਹਦੀ ਇੱਟ ਨਾਲ ਇੱਟ ਖੜਕਾਈ ਅਨੇਕਾਂ ਜਾਨਮਾਂ ਨੂੰ ਸੋਧਦਾ ਸੋਧਦਾ ਅੱਜ ਖਾਲਸਾ ਦਲ ਸਰਹੰਦ ਦੇ ਪਰਲੇ ਪਾਸੇ ਆ ਇੱਕ ਚੱਪੜ ਚਿੜੀ ਦਾ ਮੈਦਾਨ ਉੱਥੇ ਪਹੁੰਚ ਗਿਆ। ਵਜੀਦ ਖਾਨ ਵੀ ਤੇਜ਼ ਸੀ ਉਹਨੇ ਵੀ ਸਾਰਾ ਕੁਛ ਵਗਲ ਲਿਆ ਸੀ ਆਲੇ ਦੁਆਲਿਓ 5000 ਸੈਨਾ ਦੇ ਕੇ ਆਪਣਾ ਭਤੀਜਾ ਵੀ ਸੈਨਾ 'ਚ ਭਰਤੀ ਕਰਤਾ ਬੰਦਾ ਸਿੰਘ ਬਹਾਦਰ ਦੀ 'ਚ ਕਹਿਤਾ ਵੀ ਦੇਰ ਸਵੇਰ ਜੰਗ ਤਾਂ ਹੋਣਾ ਹੀ ਆ ਜਦੋਂ ਬੰਦਾ ਸਿੰਘ ਦੀ ਸੈਨਾ ਨਾਲ ਸਾਡਾ ਜੰਗ ਹੋਇਆ ਨਾ ਤੂੰ 5000 ਸੈਨਾ ਲੈ ਕੇ ਭਾਜੀ ਵਿੱਚੋਂ। ਕਹਿੰਦਾ ਰਹੀ ਵੀ ਬੰਦਾ ਸਿੰਘ ਦੀ ਸੈਨਾ ਹਾਰ ਰਹੀ ਆ ਵਜੀਦ ਖਾਨ ਦੀ ਜਿੱਤ ਰਹੀ ਆ ਸਾਡੀ ਕਿਤੇ ਸੁਣਵਾਈ ਨਹੀਂ ਹੋ ਰਹੀ ਜਾਨ ਬਚਾਓ ਭੱਜੋ ਇਉਂ ਕਹਿ ਕੇ ਭੱਜੀ। ਬੰਦਾ ਸਿੰਘ ਵੀ ਦਿਮਾਗ ਦਾ ਪੂਰਾ ਮਾਹਰ ਸੀ ਉਹਨੇ 5000 ਸਿੱਖ ਉਹਦੇ ਪਿੱਛੇ ਲਾਤੇ ਭਰਤੀ ਤਾਂ ਉਹਨੂੰ ਕਰ ਲਿਆ ਉਹ ਆਦੇ ਜੇ ਇਹ ਭੱਜੇ ਨਾ ਮੈਦਾਨੇ ਜੰਗ 'ਚੋਂ ਤੁਸੀਂ ਨਹੀਂ ਦੇਖਣਾ ਵੀ ਜੰਗ ਕੀ ਹੋ ਰਿਹਾ ਤੁਸੀਂ ਇਹਦੇ ਅਰਦਾਸੇ ਸੋਧਣੇ ਆ ਭੱਜਣ ਨਹੀਂ ਦੇਣਾ ਇਹਨੂੰ ਨਾ ਇਹਦੀ ਕਿਸੇ ਗੱਲ 'ਤੇ ਯਕੀਨ ਕਰਨਾ। ਲਓ ਹੁਣ ਕਵਿਤਾ ਸੁਣੋ ਰਾਤ ਦਾ ਸਮਾਂ ਭਾਈ ਬਾਜ ਸਿੰਘ ਵਿਨੋਦ ਸਿੰਘ ਕਾਹਨ ਸਿੰਘ ਵਗੈਰਾ ਰਣ ਸਿੰਘ ਲਹਿਣਾ ਸਿੰਘ ਵਰਗੇ ਯੋਧੇ ਉਹ ਬੈਠੇ ਆ ਪੰਜੇ ਪਿਆਰੇ। ਬੰਦਾ ਸਿੰਘ ਬਹਾਦਰ ਕਹਿੰਦਾ ਖਾਲਸਾ ਜੀ ਹੁਕਮ ਕੀ ਆ ਅੰਮ੍ਰਿਤ ਵੇਲੇ ਫਿਰ ਕਰੀਏ ਹਮਲਾ ਸਰਹੰਦ 'ਤੇ ਬਾਜਾਂ ਵਾਲੇ ਸਤਿਗੁਰਾਂ ਨੇ ਕਿਹਾ ਸੀ ਇੱਟ ਨਾਲ ਇੱਟ ਖੜਕਾ ਦਿਓ ਕਰੀਏ ਫਿਰ ਧਾਵਾ ਧੜਕੇ ਨੂੰ। ਰਣ ਸਿੰਘ ਕਹਿੰਦਾ ਜਥੇਦਾਰ ਸਾਹਿਬ
ਬਾਜਾਂ ਵਾਲੇ ਸਤਿਗੁਰਾਂ ਨੇ ਤੁਹਾਨੂੰ ਜਥੇਦਾਰ ਬਣਾ ਕੇ ਭੇਜਿਆ। ਮਰਜ਼ੀ ਤਾਂ ਚੱਲੂ ਤੁਹਾਡੀ, ਜੋ ਕਹੋਗੇ ਹੋਵੇਗਾ। ਪਰ ਇੱਕ ਬੇਨਤੀ ਆ, ਬਾਜਾਂ ਵਾਲਿਆਂ ਨੇ ਸਾਨੂੰ ਨਗਾਰਾ ਵੀ ਦੇ ਕੇ ਭੇਜਿਆ। ਉਹਨਾਂ ਨੇ ਕਿਹਾ ਸੀ ਨਗਾਰੇ 'ਤੇ ਚੋਟ ਲਾ ਕੇ ਜ਼ੁਲਮ 'ਤੇ ਜ਼ਾਲਮ 'ਤੇ ਹਮਲਾ ਕਰਨਾ। ਬੰਦਾ ਸਿੰਘ ਬਹਾਦਰ ਕਹਿੰਦਾ ਫਿਰ ਵਿਚਾਰ ਕੀ ਆ, ਉਹ ਆਦੇ ਇੱਕ ਚਿੱਠੀ ਲਿਖੀ ਜਾਵੇ, ਵਜੀਦ ਖਾਨ ਨੂੰ ਕਿਹਾ ਜਾਵੇ ਵੀ ਆਹ ਮੈਦਾਨੇ ਜੰਗ 'ਚੋਂ ਸੁੱਤੇ ਪੈ ਨੂੰ ਨਹੀਂ ਦੱਬਦੇ ਤੈਨੂੰ, ਉਹਨੂੰ ਪਹਿਲਾਂ ਸੁਚੇਤ ਕੀਤਾ ਜਾਵੇ। ਬੰਦਾ ਸਿੰਘ ਬਹਾਦਰ ਨੇ ਇੱਕ ਕਾਗਜ਼ ਲਿਆ, ਇੱਕ ਕਲਮ ਲਈ, ਇੱਕ ਨਾਗਾ ਵਰਗੇ ਹਰਫ ਲਿਖਦਾ ਬੰਦਾ ਸਿੰਘ ਬਹਾਦਰ, ਉਹ ਵਜੀਦ ਖਾਨ ਜਿੰਨਾ ਲੰਮਾ ਚੌੜਾ ਹੋਣਾ ਹੋਲਾ, ਖਾਲਸੇ ਦਾ ਖੰਡਾ ਤੇਰੀ ਹਿੱਕ ਦਾ ਇੰਤਜ਼ਾਰ ਕਰ ਰਿਹਾ, ਬਸ ਮੈਦਾਨੇ ਜੰਗ 'ਚ ਤੇਰੀ ਮੌਤ ਇੰਤਜ਼ਾਰ ਕਰਦੀ ਆ। ਉਹ ਭਾਰਤੀ ਤਵਾਰੀਖ ਦੇ ਮੱਥੇ ਨੂੰ ਕਲੰਕ ਲਾ ਕੇ, ਫੁੱਲਾਂ ਦੀ ਚੰਗੇਰ ਨੂੰ ਭੱਠੀ 'ਚ ਚਾਲ ਕੇ, ਅਜੇ ਰਾਜਸ਼ਾਹੀਆਂ ਭੋਗਣੀਆਂ ਚਾਹੁੰਦਾ, ਆ ਜਾ ਮੈਦਾਨੇ ਜੰਗ ਵਿੱਚ। ਜੇ ਮੈਦਾਨੇ ਜੰਗ ਵਿੱਚ ਆਉਣਾ, ਉਹ ਬੇਗਮ ਨੂੰ ਮਿਲ ਕੇ ਆਈ, ਬੱਚਿਆਂ ਨੂੰ ਮਿਲ ਕੇ ਆਈ, ਸਿਰ 'ਤੇ ਕੱਫਣ ਬੰਨ੍ਹ ਕੇ ਆਈ, ਖਾਲਸੇ ਦੇ ਖੰਡੇ ਨੇ ਤੈਨੂੰ ਮਾਫ਼ ਨਹੀਂ ਕਰਨਾ। ਬੰਦਾ ਸਿੰਘ ਬਹਾਦਰ ਵਜੀਦ ਖਾਨ ਵੱਲ ਇੱਕ ਚਿੱਠੀ ਲਿਖ ਕੇ ਰਵਾਨ ਹੈ, ਕਿਉਂ ਕਰ ਹੋ ਕਹਿੰਦੇ ਲਿਖ ਦਿੱਤੀ ਚਿੱਠੀ ਬੰਦਾ ਸਿੰਘ ਸ਼ੇਰ ਨੇ ਤਰਫ ਵਜ਼ੀਰ ਦੀ, ਸਿੰਘ ਹੱਥ ਭੇਜੀ ਅਣਖੀ ਦਲੇਰ ਨੇ ਭੈਣ ਸ਼ਮਸ਼ੀਰ ਦੀ। ਤਾਰਨੀ ਤੇ ਜੋ ਭਗਤਾਉਣੀ ਸਿੰਘਾਂ ਨੇ ਗੱਲ ਹੈ ਸੁਗੰਧ ਦੀ, ਇੱਟ ਨਾਲ ਇੱਟ ਖੜਕਾਉਣੀ ਸਿੰਘਾਂ ਨੇ ਖੂਨੀ ਸਰਹੰਦ ਦੀ। ਮਟਾਉਣੀ ਸਿੰਘਾਂ ਨੇ ਤੇ ਜੈਰੀ ਜਰਾ ਸੰਦ ਦੀ, ਇੱਟ ਨਾਲ ਇੱਟ ਖੜਕਾਉਣੀ ਸਿੰਘਾਂ ਨੇ ਖੂਨੀ ਸਰਹੰਦ ਦੀ। ਓਏ ਲੱਖ ਵਾਰ ਫੜ ਲੈਂਦੇ ਦਸ਼ਮੇਸ਼ ਨੂੰ ਜੰਗ ਵਿੱਚ ਲੜ ਕੇ, ਘਰ ਤਾਂ ਕਲੰਕ ਰਿਸ਼ੀਆਂ ਦੇ ਦੇਸ਼ ਨੂੰ ਬਾਲਕਿਆਂ ਨਾਲ ਲੜ ਕੇ। ਗੱਲ ਸ਼ੇਰ ਖਾਨ ਦੀ ਸੁਣਾਉਣੀ ਸਿੰਘਾਂ ਨੇ ਹੌਸਲੇ ਬੁਲੰਦ ਦੀ, ਹੌਸਲੇ ਬੁਲੰਦ ਦੀ, ਇੱਟ ਨਾਲ ਇੱਟ ਖੜਕਾਉਣੀ ਸਿੰਘਾਂ ਨੇ ਖੂਨੀ ਸਰਹੰਦ ਦੀ। ਇਹਨਾਂ ਤੇ 7 ਸਾਲ ਦੇ ਮਸ਼ਹੂਰ ਬਾਲ ਕੇ ਰੂਹਾਂ ਬਣ ਜਾ ਰਹੀਆਂ, ਰੂਹਾਂ ਬਣ ਜਾ ਰਹੀਆਂ, ਫੁੱਲਾਂ ਦੀ ਚੰਗੇਰ ਭੱਠੀ ਵਿੱਚ ਜਾਲ ਕੇ ਭੋਗੇ ਸਰਦਾਰੀਆਂ। ਦਿਲਾਂ ਨਾਲ ਆਵਾਜ਼ ਹੈ ਭਲਾਉਣੀ ਸਿੰਘਾਂ ਨੇ ਤੇਰੀ ਕੀਤੀ ਕੰਧ ਦੀ, ਇੱਟ ਨਾਲ ਇੱਟ ਖੜਕਾਉਣੀ ਸਿੰਘਾਂ ਨੇ ਖੂਨੀ ਸਰਹੰਦ ਦੀ। ਜ਼ਖਮਾਂ ਤੇ ਨਮਕ ਜਿਨ੍ਹਾਂ ਨੇ ਭੁੱਕਿਆ ਬੋਲ ਕੇ ਜ਼ਬਾਨ ਤੋਂ, ਦਾਣਾ ਪਾਣੀ ਸਮਝੀ ਉਹਨਾਂ ਦਾ ਮੁੱਕਿਆ ਰੰਗਲੇ ਪੰਜਾਬ ਚੋਂ। ਬੇੜੀ ਮੰਜ ਧਾਰ ਚ ਡਬਾਉਣੀ ਸਿੰਘਾਂ ਨੇ ਪਾਪੀ ਸੁੱਚਾ ਨੰਦ ਦੀ, ਪਾਪੀ ਸੁੱਚਾ ਨੰਦ ਦੀ, ਇੱਟ ਨਾਲ ਇੱਟ ਖੜਕਾਉਣੀ ਸਿੰਘਾਂ ਨੇ ਖੂਨੀ ਸਰਹੰਦ ਦੀ। ਬੰਦਾ ਸਿੰਘ ਨਾਲ ਇੱਟ ਖੜਕਾਉਣੀ ਸਿੰਘਾਂ ਨੇ ਖੂਨੀ ਸਰਹੰਦ ਦੀ। ਓਏ ਬੰਨ ਕੇ ਕਫਨ ਵਿੱਚ ਆ ਜਾ ਜੰਗ ਦੇ, ਬੇਲਾ ਰਿਹਾ ਬੀਤ ਹੈ, ਬੇਲਾ ਰਿਹਾ ਬੀਤ ਹੈ, ਪਰ ਦਿੰਦਾ ਸੰਦ ਵਿੱਚ ਪਰ ਸੰਗ ਦੇ ਸੰਦਲ ਪਰੀਤ ਹੈ। ਜੱਗ ਤਾਈ ਰੋਸ਼ਨੀ ਦਿਖਾਉਣੀ ਸਿੰਘਾਂ ਨੇ ਪੁੰਨਿਆਂ ਦੇ ਚੰਦ ਦੀ, ਪੁੰਨਿਆਂ ਦੇ ਚੰਦ ਦੀ, ਇੱਟ ਨਾਲ ਇੱਟ ਖੜਕਾਉਣੀ ਸਿੰਘਾਂ ਨੇ ਖੂਨੀ ਸਰਹੰਦ ਦੀ। ਬੰਦਾ ਸਿੰਘ ਬਹਾਦਰ ਨੇ ਚਿੱਠੀ ਲਿਖੀ, ਉਹਦਾ ਬੰਨ ਕੇ ਕੱਫਣ ਵਿੱਚ ਆ ਜਾ ਜੰਗ ਦੇ, ਉਹ ਬੇਲਾ ਰਿਹਾ ਬੀਤ ਹੈ, ਭਰ ਦਿੰਦਾ ਰੰਗ ਵਿੱਚ ਪ੍ਰਸੰਗ ਦੇ ਸੰਦਲ ਪ੍ਰੀਤ ਹੈ, ਆ ਜਾ ਮੈਦਾਨੇ ਜੰਗ 'ਚ, ਬੇਗਮ ਨੂੰ ਮਿਲ ਕੇ ਆਈ, ਬੱਚਿਆਂ ਨੂੰ ਮਿਲ ਕੇ ਆਈ, ਖਾਲਸੇ ਦੇ ਖੰਡੇ ਨੇ ਤੈਨੂੰ ਮਾਫ਼ ਨਹੀਂ ਕਰਨਾ, ਪਰ ਫਿਰ ਵੀ ਤੈਨੂੰ ਇੱਕ ਭੱਜਣ ਦਾ ਮੌਕਾ ਵੀ ਦਿੰਦੇ ਹਾਂ। ਓਏ ਗਲ ਵਿੱਚ ਪੱਲੂ ਪਾ ਕੇ, ਚਿੱਟੀਆਂ ਝੰਡੀਆਂ ਦਿਖਾ ਕੇ, ਮੂੰਹ ਵਿੱਚ ਲੈ ਕੇ ਘਾਸ ਆ ਜਾ, ਹੋ ਸਕਦਾ ਮਾਫ਼ੀ ਮਿਲ ਜੇ। ਨਾਗਾਂ ਵਰਗੇ ਹਰਫ ਲੈ ਕੇ ਚਿੱਠੀ ਕੀਤੀ ਬੰਦ। ਬੰਦਾ ਸਿੰਘ ਬਹਾਦਰ ਨੇ ਮਹਾਂ ਸਿੰਘ ਕਸੂਰਮਾ ਸੀ ਵਿੱਚ, ਮਹਾਂ ਸਿੰਘ ਨੂੰ ਚਿੱਠੀ ਲੈ ਕੇ ਭੇਜਿਆ, ਚਿੱਠੀ ਲਿਖਤੀ, ਕਹਿਤਾ ਵੀ ਜਾ ਵਜੀਦ ਖਾਨ ਨੂੰ ਦੇ ਕੇ ਆ। ਵਜੀਦ ਖਾਨ ਨੂੰ ਚਿੱਠੀ ਲੈ ਕੇ ਚਲਿਆ ਗਿਆ ਗੁਰੂ ਕਾ ਖਾਲਸਾ ਮਹਾਂ ਸਿੰਘ।
ਤਿਆਰ ਵਰ ਤਿਆਰ ਨੀਲਾ ਬਾਣਾ ਪਹਿਨਿਆ ਕਿਰਪਾਨਾ ਪਹਿਨਿਆ ਘੋੜੇ ਤੇ ਸਵਾਰ ਸਰਹੰਦ ਏਡਾ ਸ਼ਹਿਰ ਨਹੀਂ ਸੀ ਛੋਟਾ ਸੀ ਉਹਨੇ ਦੋ ਤਿੰਨ ਗੇੜੇ ਦਿੱਤੇ ਸਰਹੰਦ ਉੱਤੋਂ ਦੀ ਪਤਾ ਲੱਗੇ ਨਾ ਉਹ ਜਿਹੜੇ ਮੁਸਲਮਾਨ ਭਾਈਚਾਰੇ ਦੇ ਲੋਕ ਬੈਠੇ ਸੀ ਉਹ ਵਿਚਾਰਾ ਕਰਨ ਇੱਥੇ ਤਾਂ ਸਿੱਖ ਦੀ ਜਾਤ ਵੀ ਨਹੀਂ ਆਉਂਦੀ ਪਰਛਾਵਾਂ ਵੀ ਨਹੀਂ ਆਉਂਦਾ ਇਹ ਕਿਵੇਂ ਆ ਗਿਆ ਇਹਨੂੰ ਨਹੀਂ ਪਤਾ ਵੀ ਜੇ ਸਰਹੰਦ 'ਚ ਆ ਗਿਆ ਬਜੀਤ ਖਾਨ ਮਰਵਾ ਦੂ ਜਾਂ ਦੂਜਾ ਗੇੜਾ ਪੂਰਾ ਹੋ ਗਿਆ ਤੀਜਾ ਦੇਖੀ ਨਾ ਮਹਾਂ ਸਿੰਘ ਨੇ ਉਹ ਖੜ੍ਹੇ ਹੋ ਗਏ ਦੋ ਤਿੰਨ ਵੀਰ ਉਹ ਆਹਦੇ ਖਾਲਸਾ ਜੀ ਰੁਕੋ ਉਹ ਆਹਦਾ ਮੈਂ ਰੁਕੇ ਜਾਣਾ ਸੀ ਮੈਨੂੰ ਵੀ ਕੰਮ ਆ ਤੁਹਾਡੇ ਤੱਕ ਉਹ ਆਹਦੇ ਤੈਨੂੰ ਇਉਂ ਪਤਾ ਫਿਰਦਾ ਕਿੱਥੇ ਆ ਤੂੰ ਉਹ ਆਹਦਾ ਬਿਲਕੁਲ ਪਤਾ ਸਰਹੰਦ ਫਿਰਦਾ ਫਿਰ ਤੈਨੂੰ ਪਤਾ ਵੀ ਸਰਹੰਦ ਕਿਹਦਾ ਸ਼ਹਿਰ ਆ ਉਹ ਵਜੀਦ ਖਾਨ ਆ ਅਜੇ ਤੱਕ ਪਤਾ ਨਹੀਂ ਲੱਗਿਆ ਵਜੀਦ ਖਾਨ ਨੂੰ ਜੇ ਪਤਾ ਲੱਗਦਾ ਤੈਨੂੰ ਘਲਾੜੀ ਜੀ ਪੜਵਾ ਦਿੰਦਾ ਜਾਂ ਧਰਤੀ 'ਚ ਕਢਾ ਕੇ ਕੁੱਤੇ ਛੱਡ ਦਿੰਦਾ ਤੇਰੀ ਮੌਤ ਹੋ ਜਾਂਦੀ ਹੁਣ ਨੂੰ ਜਾਂ ਚੱਲਿਆ ਜਾਂ ਭਾਜਾ ਅਸੀਂ ਚੰਗੇ ਹਾਂ ਜੇ ਕੋਈ ਉਹਦੇ ਪੱਖ ਦਾ ਬੰਦਾ ਹੁੰਦਾ ਹੁਣ ਨੂੰ ਸਿਪਾਹੀ ਸੱਦ ਲਿਆਉਂਦਾ ਉਹ ਆਹਦਾ ਮਿੱਤਰੋ ਧੰਨਵਾਦ ਤੁਸੀਂ ਮੇਰੀ ਜਾਨ ਦੀ ਪਰਵਾਹ ਕੀਤੀ ਮਹਾਰਾਜ ਦੇ ਵਜ਼ੀਰ ਸਾਹਿਬਾਨ ਚੌਰ ਵਾਲੇ ਸੇਵਾਦਾਰ ਸਤ ਉਹ ਆਪਣੀ ਮਾਇਆ ਭੇਜਦੇ ਆ ਸਤਿਗੁਰੂ ਕਿਰਪਾ ਕਰਨ ਦੇ ਰੋਗਤਾ ਦੇ ਦਾਨ ਇਸੇ ਤਰ੍ਹਾਂ ਸੇਵਾ ਲੈਂਦੇ ਰਹਿਣ ਮਹਾਂ ਸਿੰਘ ਕਹਿੰਦਾ ਪਿਆਰਿਓ ਘਬਰਾਓ ਨਾ ਇਹ ਤਾਂ ਪਤਾ ਨਹੀਂ ਹੁਣ ਮੌਤ ਕਿਹਦੀ ਹੋਊ ਵਜੀਦ ਖਾਨ ਨੂੰ ਤਾਂ ਮੈਂ ਮਿਲਣਾ ਮੈਨੂੰ ਦੱਸੋ ਉਹਦੇ ਮਹਿਲ ਕਿੱਥੇ ਨੇ ਉਹ ਹੱਸਣ ਕਹਿੰਦੇ ਵੀ ਇਉਂ ਲੱਗਦਾ ਸੁੱਖ ਨਿਧਾਨੇ ਦਾ ਜ਼ਿਆਦਾ ਛਕਿਆ ਹੋਇਆ ਇਹਨੂੰ ਪਤਾ ਹੀ ਨਹੀਂ ਲੱਗਦਾ ਕਿੱਥੇ ਤੁਰਿਆ ਫਿਰਦਾ ਲੈ ਵਜੀਦ ਖਾਨ ਦੀ ਮੌਤ ਆ ਗਈ ਗਿੱਦੜ ਦੀ ਪਿੰਡ ਵੱਲ ਨੂੰ ਤਿਆਰੀ ਕਰੀ ਫਿਰਦਾ ਉਹ ਆਹਦੇ ਭਰਾਵਾ ਚੱਲਿਆ ਜਾ ਕਿਉਂ ਮੌਤ ਨੂੰ ਮਾਸੀ ਆਖਦਾ ਵਜੀਦ ਖਾਨ ਦਾ ਪਤਾ ਪੁੱਛਦਾ ਉਹ ਆਹਦਾ ਮਿੱਤਰੋ ਸਹੀ ਗੱਲ ਆ ਮੈਂ ਮਿਲਣਾ ਉਹਨੂੰ ਉਹ ਆਹਦੇ ਫਿਰ ਨਹੀਂ ਰੁਕਦਾ ਚੱਲਿਆ ਜਾ ਸਾਹਮਣੇ ਉਹਦੇ ਮਹਿਲ ਨੇ ਵਜੀਦ ਖਾਨ ਕੋਲ ਚੱਲਿਆ ਗਿਆ ਸਾਰੀ ਗੱਲ ਦੱਸੀ ਬੰਦਾ ਸਿੰਘ ਬਹਾਦਰ ਨੇ ਭੇਜਿਆ ਵਜੀਦ ਖਾਨ ਨੂੰ ਮਿਲਣਾ ਪਹਿਰੇਦਾਰ ਨੇ ਡਿਊਟੀ 'ਚ ਬਿਠਾਤਾ ਵਜੀਦ ਖਾਨ ਨੂੰ ਜਾ ਕੇ ਕਿਹਾ ਵਜੀਦ ਖਾਨ ਉਹ ਬੰਦਾ ਸਿੰਘ ਬਹਾਦਰ ਚੱਪੜਚਿੜੀ ਦੇ ਮੈਦਾਨ ਵਿੱਚ ਬੈਠਾ ਖਾਲਸਾ ਹੀ ਖਾਲਸਾ ਚਾਰੇ ਪਾਸੇ ਇੱਕ ਮਹਾਂ ਸਿੰਘ ਆਇਆ ਆਪ ਜੀ ਨੂੰ ਮਿਲਣਾ ਚਾਹੁੰਦਾ ਵਜੀਦ ਖਾਨ ਕਹਿੰਦਾ ਆਉਣ ਦੇ ਅੰਦਰ ਵਜੀਦ ਖਾਨ ਦੇ ਕੋਲ ਕੋਈ ਹਥਿਆਰ ਨਹੀਂ ਸੀ ਬਿਲਕੁਲ ਨਿਹੱਥਾ ਬੈਠਾ ਉਹ ਪਹਿਰੇਦਾਰ ਕਹਿੰਦਾ ਉਹਦੇ ਕੋਲ ਦੋ ਕਿਰਪਾਨਾਂ ਨੇ ਨੇਜਾ ਵੀ ਆ ਤੀਜਾ ਤੇਰੇ ਕੋਲ ਹੈ ਕੋਈ ਨਹੀਂ ਤੇ ਤੂੰ ਕਿਹਨਾਂ ਨੂੰ ਅੰਦਰ ਆ ਜਾਣ ਦੇ ਇਹ ਸਿੱਖਾਂ ਦੀ ਜਿਹੜੇ ਕਿਰਦਾਰ ਦਾ ਉੱਚ ਪੱਧਰ ਆ ਇਹ ਦੇਖੋ ਵਜੀਦ ਖਾਨ ਕਹਿੰਦਾ ਉਹ ਪਹਿਰੇਦਾਰਾ ਤੈਨੂੰ ਪਤਾ ਹੀ ਨਹੀਂ ਸਿੱਖਾਂ ਬਾਰੇ ਮੈਂ ਹੱਥਾਂ ਬੈਠਾ ਸਿੱਖਾਂ ਕੋਲ ਭਾਵੇਂ ਦੋ ਦੀ ਬਜਾਏ ਚਾਰ ਕਿਰਪਾਨਾਂ ਹੋਣ ਜਿੰਨਾ ਚਿਰ ਮੈਦਾਨੇ ਜੰਗ 'ਚ ਮੈਂ ਉਹਦੇ ਸਾਹਮਣੇ ਨਹੀਂ ਨਾ ਚੱਚਦਾ ਹਥਿਆਰ ਲੈ ਕੇ ਉਹ ਮੇਰੇ 'ਤੇ ਵਾਰ ਨਹੀਂ ਕਰਦਾ ਛੱਤਰੀ ਨੇ ਸੂਰਮੇ ਨੇ ਸਿੱਖ ਨੇ ਹੱਥੇ 'ਤੇ ਕਦੇ ਵਾਰ ਨਹੀਂ ਕਰਦੇ ਭੇਜ ਉਹਨੂੰ ਆ ਗਿਆ ਮਹਾਂ ਸਿੰਘ ਚਿੱਠੀ ਪੜ੍ਹ ਕੇ ਸੁਣਾਈ ਵਜੀਦ ਖਾਨ ਉਹ ਦੱਸ ਕੀ ਹੁਕਮ ਆ ਆਏਗਾ ਮੈਦਾਨੇ ਜੰਗ ਜਾਂ ਭੱਜੇਗਾ ਮਹਾਂ ਸਿੰਘ ਉਹ ਸੋਚੇ ਕਿਤੇ ਇਉਂ ਨਾ ਕਹੇ ਵੀ ਗਲ 'ਚ ਪੱਲਾ ਪਾ ਕੇ ਚਿੱਟੀਆਂ ਝੰਡੀਆਂ ਦਿਖਾ ਕੇ ਮੂੰਹ 'ਚ ਘਾਹ ਲੈ ਕੇ ਮੈਂ ਆਊਂਗਾ ਉਹਦਾ ਜੇ ਇਸ ਤਰ੍ਹਾਂ ਆ ਗਿਆ ਖਾਲਸੇ ਨੂੰ ਮਾਫੀ ਦੇਣੀ ਪਊ ਇਹ ਮੈਦਾਨੇ ਜੰਗ 'ਚ ਆਵੇ ਖਾਲਸੇ ਦੇ ਹਿਰਦਿਆਂ ਵਿੱਚ ਅੱਗ ਮੱਚ ਰਹੀ ਨੇ ਭਾਂਬੜ ਉਹ ਇਹਦੇ ਖੂਨ ਨਾਲੇ ਬੁੱਝਣੇ ਨੇ ਹੰਕਾਰ ਦਾ ਭਰਿਆ ਹੋਇਆ ਵਜੀਦ ਖਾਨ ਕਹਿੰਦਾ ਸੀ ਗੁਰੂ ਗੋਬਿੰਦ ਸਿੰਘ ਜੀ ਨੂੰ ਪੰਜਾਬ 'ਚ ਨਹੀਂ ਰਹਿਣ ਦਿੱਤਾ ਪੰਜਾਬ ਦੀ ਧਰਤੀ ਛੱਡ ਕੇ ਜਾਣ ਲਈ ਮਜਬੂਰ ਹੋ ਗਏ ਦੁਨੀਆ ਛੱਡ ਕੇ ਸੱਚਖੰਡ ਚਲੇ ਗਏ ਕਿਹੜਾ ਬੰਦਾ ਸਿੰਘ ਬਹਾਦਰ ਔਰ ਮੈਦਾਨੇ ਜੰਗ 'ਚ ਆਵਾਂਗੇ ਕੱਲ੍ਹ ਨੂੰ ਤਿਆਰ ਰਹੋ ਨਾ ਕੱਲ੍ਹ ਨੂੰ ਬੰਦਾ ਸਿੰਘ ਜਿਉਂਦਾ ਰਹੇ ਨਾ ਉਹਦਾ ਕੋਈ ਸਿਪਾਹੀ ਰਹੇ ਭੱਜੇ ਜਾਂਦਿਆਂ ਨੂੰ ਰਸਤੇ ਨਹੀਂ ਲੱਭਣੇ ਪਾਣੀ ਪਾਣੀ ਕੂਕਣਗੇ ਅਸੀਂ ਸੂਰਜ ਚੜ੍ਹਦੇ ਦੇ ਨਾਲ ਮੈਦਾਨੇ ਜੰਗ 'ਚ ਆਵਾਂਗੇ ਮਾਧੋ ਦਾਸ ਬਰਾਗੀ ਬੰਦਾ ਸਿੰਘ ਜਦੋਂ ਉਹਨੂੰ ਪਤਾ ਲੱਗਿਆ ਨਾ ਚਾਹ ਚੜ੍ਹ ਗਿਆ ਖਾਲਸੇ ਨੂੰ ਕੋਈ ਰਣਨੀਤੀ ਦੀ ਲੋੜ ਹੀ ਨਹੀਂ ਆਉਣ ਸਹੀ ਕਿਹੜੀਆਂ ਦੇ ਸਾਹਮਣੇ ਭੇਡਾਂ ਦਾ ਇੱਜੜ ਆ ਗਿਆ ਮਸਾਂ ਹੀ ਵੇਲਾ ਆਉਣਾ ਇੱਧਰੋਂ ਤਿਆਰ ਹੋ ਗਿਆ ਵਜੀਦ ਖਾਨ ਸੈਨਾ ਲਈ ਉਹਨੇ ਨਾਲ ਉਹਨੂੰ ਤਾਂ ਇਉਂ ਸੀ 5000 ਤਾਂ ਮੇਰੇ ਹੀ ਸਿਪਾਹੀ ਅੱਗੇ ਮੇਰਾ ਭਤੀਜਾ ਮੈਦਾਨੇ ਜੰਗ 'ਚੋਂ ਭਾਜੂ ਬੰਦਾ ਸਿੰਘ ਦੀ ਸੈਨਾ 'ਚ ਕੌਣ ਨੇ ਨਾ ਹੀ ਸਿੰਬੇ 'ਚ ਹੋਰ ਬਾਣੀਏ ਬਕਾਰ ਰਵਦਾਸੀਏ ਮਜ਼੍ਹਬੀ ਜਿਨ੍ਹਾਂ ਦੇ ਪਿਤਾ ਪੁਰਖਿਆਂ ਨੇ ਕਦੇ ਕਿਰਪਾਨ ਦੇ ਮੁੱਠੇ ਨੂੰ ਹੱਥ ਨਹੀਂ ਪਾਇਆ ਜਦੋਂ ਸਾਡੇ ਛੱਤਰੀਆਂ ਨਾਲ ਲੱਗਿਆ ਮੱਥਾ ਦੋ ਘੜੀਆਂ ਜੰਗ ਨਹੀਂ ਹੋਣਾ ਬੰਦਾ ਸਿੰਘ ਨੂੰ ਗ੍ਰਿਫਤਾਰ ਕਰਕੇ ਮੈਂ ਪਿੰਜਰੇ 'ਚ ਪਾ ਦੂੰਗਾ ਇਸ ਤਰ੍ਹਾਂ ਦਾ ਇਰਾਦਾ ਭਾਈ ਸਾਜਨ ਜੀ ਸਾਜਨ ਸਟੂਡੀਓ ਵਾਲੇ ਆਰਟ ਗੈਲਰੀ ਲੋਪੋ ਸਾਹਿਬ ਮਹਾਰਾਜ ਦੇ ਸੇਵਾ ਦਾ ਮਾਇਆ ਭੇਜ ਕੇ ਧੰਨਵਾਦ ਤਾਂ ਕਵਿਤਾ ਸੁਣੋ ਇੱਧਰੋਂ ਮਰਜੀ ਬੜੇ ਉਡੀਕ ਰਹੇ ਨੇ ਤਲੀਆਂ 'ਤੇ ਜਿਨ੍ਹਾਂ ਨੇ ਸਿਰ ਟਕਾਏ ਹੋਏ ਨੇ ਸੂਰਜ ਚੜ੍ਹਿਆ ਮਸਾਂ ਲੰਘੀ ਰਾਤ ਜੁੱਗਾਂ ਵਰਗੀ ਬੰਦਾ ਸਿੰਘ ਬਹਾਦਰ ਉੱਚੀ ਟਿੱਬੀ ਦੇ ਉੱਤੇ ਬਹਿ ਗਿਆ ਮਹਾਰਾਜ ਦੇ ਤੀਰ ਪੰਜੇ ਪੱਥੇ ਵਿੱਚ ਪਾਏ ਨੇ ਬਾਜ ਸਿੰਘ ਰਣ ਸਿੰਘ ਵਿਨੋਦ ਸਿੰਘ ਲਹਿਣਾ ਸਿੰਘ ਰਣ ਸਿੰਘ ਵਰਗੇ ਯੋਧੇ ਮੈਦਾਨੇ ਜੰਗ 'ਚ ਜੱਚ ਗਏ ਇੱਧਰੋਂ ਵਜੀਦ ਖਾਨ ਆਉਂਦਾ ਸੰਧੂਰੇ ਹਾਥੀ ਦੇ ਉੱਤੇ ਬੈਠਾ ਮੂਹਰੇ ਪੈਦਲ ਸੈਨਾ ਫਿਰ ਘੋੜਿਆਂ ਵਾਲੀ ਸੈਨਾ ਸਭ ਤੋਂ ਪਿੱਛੇ ਆਪ ਬੈਠਾ ਦੂਰਬੀਨ ਲਈ ਦੇਖਦਾ ਮੈਦਾਨੇ ਜੰਗ ਦਾ ਸਾਰੇ ਦਾ ਨਜ਼ਾਰਾ ਮੈਦਾਨੇ ਜੰਗ 'ਚ ਹੋਇਆ ਲਓ ਕਵਿਤਾ ਸੁਣੋ
मैदाने जंग दे विच जिहड़ियां जंगी तलवारां ने नवां इतिहास लिखिया। कल्ले कल्ले बंदे ने 15-15 जालमां ते जिवें अरदासे सोधे, बंदा जावे सिख मैदाने जंग च ਉਹਨੂੰ ਇਉਂ ਲੱਗਿਆ ਵੀ ਸਾਹਮਣੇ ਸਭ ਜਾਤੇ ਨੀਹਾਂ 'ਚ ਖੜੇ ਨੇ, ਪੁਕਾਰ ਰਹੇ ਨੇ, ਉਹ ਸਿੱਖੋ ਵਜੀਦ ਖਾਨ ਅਜੇ ਤੱਕ ਜਿਉਂਦਾ, ਸਿੱਧੇ ਜਾਣ ਪਤੰਗਿਆਂ ਵੱਲ ਸਮਾਂ ਤੇ। ਇਹ ਕਵਿਤਾ ਸੁਣੋ ਮੈਦਾਨੇ ਜੰਗ ਵਿੱਚ, ਇੱਕ ਚੱਪੜਚਿੜੀ ਦੇ ਮੈਦਾਨ ਦੇ ਵਿੱਚ ਖਾਲਸੇ ਦੀ ਇਤਿਹਾਸ ਜਿਵੇਂ ਕਿਰਪਾਨ ਨੇ ਸਿਰਜੇ ਕਵਿਤਾ ਹੈ। ਇਹ ਹਉ ਦਸਵੇਂ ਸਤਿਗੁਰ ਖਾਲਸੇ ਕਰਕੇ ਅਰਦਾਸੇ, ਵਿਚਰਣਾ ਦੇ ਪਹੁੰਚ ਗਏ ਬਣ ਕੇ ਹਰੀ ਪਿਆਸੇ, ਵਿਚਰਣਾ ਦੇ ਪਹੁੰਚ ਗਏ ਬਣ ਕੇ ਹਰੀ ਪਿਆਸੇ। ਓ ਜਿਹੜਾ ਸਿਮਰੇ ਗੁਰੂ ਨੂੰ ਨਾ ਆਉਂਦੀਆਂ ਹਾਰਾਂ, ਰਣ ਵਿੱਚ ਸੱਥਰ ਪਾਉਂਦੀਆਂ ਖੂਨੀ ਤਲਵਾਰਾਂ, ਰਣ ਵਿੱਚ ਸੱਥਰ ਪਾਉਂਦੀਆਂ ਖੂਨੀ ਤਲਵਾਰਾਂ। ਪਲ ਪਲ ਕਰਕੇ ਲੰਘੀਆਂ ਹਨ ਕੁੱਲ ਤਰੀਕਾਂ, ਤੋਰੀਏ ਵੈਰੀ ਨਰਕ ਨੂੰ ਮੁੱਕ ਗਈਆਂ ਉਡੀਕਾਂ, ਵੈਰੀ ਤੋਰੀਏ ਨਰਕ ਨੂੰ ਮੁੱਕ ਗਈਆਂ ਤਰੀਕਾਂ। ਅਨੋਖਾ ਜੰਗ ਹੋਇਆ। ਇੱਕ ਵਾਰ ਤਾਂ ਇਹ ਵੀ ਸਮਾਂ ਆਇਆ ਵਜੀਦ ਖਾਨ ਦੀ ਸੈਨਾ ਦਾ ਜ਼ੋਰ ਭਰ ਗਿਆ, ਖਾਲਸਾਈ ਸੈਨਾ ਪੰਜਾਬੀਆਂ ਦੀ ਸੈਨਾ ਪਿੱਛੇ ਹਟਣ ਲੱਗੀ। ਫਿਰ ਉੱਪਰ ਬੈਠੇ ਸੀ ਬੰਦਾ ਸਿੰਘ ਬਹਾਦਰ,
पांच तीर जिहड़े महाराज ने बख्शे सी, फिर उन्हां दे विचों बंदा सिंह बहादुर ने तीन तीर चलाए, जालमां दी सेना दे पैर उखड़ गए। इधरों संधूरे हाथी ते बैठा सी वजीद खान, दूरबीन दे नाल देख रहा सी मैदान। उहनूं तां इउं सी मेरे तक तां काल भगवान भी नहीं आ सकदा, पर गुरु का सिख भाई बाज सिंह बाज वांग झपटिया। ऐ हाथी ते बैठे वजीद खान दे नेजा छाती च मारिया, थले डिगया, मरिया तां ना तड़फे। जान फौज कमजोर जदों सरदार नहीं हुंदा, दगेबाज ते चुगल आदमी पार नहीं हुंदा। सेना भावें चतरंजनी होवे, जदों सरदार डिग जे फटड़ हो जे मारिया जावे, चंगी चंगी सेना पिछे भजदी आ। सैकटरी साहब जी वल्लों बेनती आ भाई राजन जी नूं, नारायण सिंह चंदन जी, नारायण सिंह मुसाफर, कृपा करके उह पहुंचण दी कृपालता करन। अलौकिक कविता जथे पासों आप जी सरपण करो। बंदा सिंह बहादुर दे सामने वजीद खान नूं लत तों फड़ के घड़ीस लिआया बाज सिंह। जथेदार साहब हुक्म की आ, सिखां दे महाराज जथेदार जी, जो मर्जी तुसीं कहिंदे रहो, पर आ सानूं मन दी मर्जी कर दिओ। लत नाल लत बन्न के ना रस्ते नाल घोड़े दे पिछे बन्न लिआ वजीद खान नूं, लै के आए सरहंद तक। बंदा सिंह बहादुर दी सैना विच तीन तरहां दे सी सैना। एक तां उह सी मरजीवड़े जिहड़े कहिंदे सी जो भी वजीद खान ने कीता चंगा नहीं कीता, इन्हें भारतीय तवारीख के मत्थे ते कलंक लाता, बदला लैना चाहीदा। एक उह सी जिन्हां नूं हूलवंशी तनखाह दिंदे सी, एक उह सी जिहड़े लुटेरे सी। पता सी वी सरहंद नूं किसे ना किसे दिन लुटना ही आ, सरहंद दा राजधानी इन्हां दी, खजाना बहुत आ, लुट्टांगे। बंदा सिंह बहादुर ने कहता चलो सरहंद ते करो हमला। सिखां ने इट नाल इट खड़काती, जिहड़े लुटेरे सी उन्होंने लुटना शुरू करता। बंदा सिंह ने कहता किसी भी धार्मिक स्थान की बेहुरमती नहीं करनी। तीन दिन लुटते रहे, तीजे दिन शहर के वासी गरीब मुसलमान हिंदू गल विच पल्ला पा के बंदा सिंह बहादुर के सामने पेश हो गए। जथेदार साहब पहला सानू इन्हां जालमां ने साह नहीं लैण दिता, सानू कुटते रहे लुटते रहे, हुण आप जी ने इन्हां जालमां का खात्मा किया, हुण थोड़ी सेना वाले तीन दिन हो गए साडे घरां नूं लुट रहे ने कुट रहे ने, सानू कृपा करो रोको, इन्हां दे राज तों तुसीं सानूं बचाया, धन्नवाद, अपनी सेना नूं रोको। बंदा सिंह बहादुर ने फिर फतेहगढ़ साहब ते सरहंद दे विचाले इक आम खास बाग आ, आम खास बाग दे विच दरबार लाया बंदा सिंह बहादुर ने। शहर दे सियाने लोग बुलाए, सारे शहर वासी इकट्ठे हो गए। बंदा सिंह बहादुर इक फतेह बुला के तख्त ते खड़ के इक बयान करदा, ओ शहर वासी, ओ पंजाबी, ओ अज तो पंजाब की धरती से खालसे का राज आ, किसी घबराने की लोड़ नहीं। हिंदू मंदिरों में जा सकते हैं, मुसलमान मसीतों में नमाज अदा कर सकते हैं, कोई होर किसे रब नूं मनदा उहनूं पूरी छुट्टी आ। बंदा सिंह बहादुर ने क्रांतिकारी कदम उठाया, पहला इको बंदा तीन तीन चार चार पिंडां दी जमीन का मालक हुंदा, अगे मुजारे काम करदे, माड़ा मोटा हिस्सा पत्ती लैके परिवार पालदे। बंदा सिंह बहादुर ने कहा पंजाब की धरती से खालसे का राज आ, सभे सांझी बाल सदाएन, कोई ना दिसे बारा जियो, भी जो भी जिनी खेती करता ओदी लो। कविता सुनो, आम खास बाग में दरबार ला के बंदा सिंह बहादुर सारे शहर वासियों नूं जिवें संबोधन करता, मकसूद ने बड़े प्रीत सिंह संदल का जथा है क्यों कह। हो कहिंदे बंदा सिंह बहादुर खड़के बिच कचहरी दे, फतेह बुलावे जवान लहाते झंडे वैरी दे, ओ बागा बाले सतगुर ने सिर ताज खालसे दा, देश पंजाब च हो गया अज तू राज खालसे दा, ओ पच्ची तोरे नाल बनी है डार करोड़ां दी, कहिंदे
अज तो राज खालसे दा जिहड़ा रोज असीं दोहरा पढ़दे हां राज करेगा खालसा की रहे ना कोए। बंदा सिंह बहादुर ने सतगुरां दी कृपा दे नाल पंजाब दी धरती ते पहली बार खालसे राज दे झंडे चाड़े। संगतां दा धन्नवाद करदे हां भाई मेवा सिंह जी होर सिख संगतां सन्मान भेजदी हां सतगुरु कृपा करन शबीर वाले सेवादार सारिआं ते रहमत दीआं नज़रां बरसाउण। अगला प्रोग्राम सैकटरी साहब जी तों सरवण करो दित्ते होए समें दी समाप्ति है। करोड़ां गलतियां हो गई होणगीआं संगत बख्शणहार आ गलतियां नूं जितारण आपणे बणाओ सारी संगत रचना पवित्र करो गज के आखो जी वाहिगुरू जी का खालसा वाहिगुरू जी की फतेह।